Sukhdarshan lecture English here for the lesson Sparrows. It's written by K.A. Abbas. Society classifies its members so easily and so very conveniently into the good and the bad. ਆਪਣੇ ਮੈਂਬਰਾਂ ਨੂੰ ਬੜੇ ਆਰਾਮ ਦੇ ਨਾਲ ਚੰਗੇ ਅਤੇ ਮਾੜੇ ਵਿੱਚ ਵੰਡ ਦਿੰਦਾ ਹੈ and then the good take upon themselves the responsibility to sit in judgment over the bad and punish them. And it's the tragedy of society that the so called good people ਕਿ ਜਿਹੜੇ ਲੋਕ ਆਪਣੇ ਆਪ ਨੂੰ ਚੰਗਾ ਸਮਝਦੇ ਆ ਉਹ ਸਾਰੀ ਜ਼ਿੰਮੇਵਾਰੀ ਚੁੱਕ ਲੈਂਦੇ ਲੋਕਾਂ ਦੇ ਬਾਰੇ ਜਜਮੈਂਟ ਕਰਨ ਲੱਗ ਜਾਂਦੇ ਆ ਅਤੇ ਉਹਨਾਂ ਨੂੰ ਸਜ਼ਾ ਦੇਣ ਦੀ ਸੋਚਣ ਲੱਗਦੇ ਆ. This punishment can take the form of social ostracism. ਜਿਸ ਨੂੰ ਗੁਨਾਹਗਾਰ ਸਮਝਦੇ ਆ ਉਸ ਨੂੰ ਸਮਾਜਿਕ ਤੌਰ 'ਤੇ ਅਲੱਗ ਕਰਨ ਦੀ ਸਜ਼ਾ ਦਿੱਤੀ ਜਾਂਦੀ ਹੈ. ਲੈਟ ਮੀ ਨੋਟ ਕੈਚ ਯੂ ਪਲੇਇੰਗ ਵਿਦ ਦੈਟ ਮੈਨਸ ਸਨਸ. ਆਮ ਤੌਰ 'ਤੇ ਇੰਸਟਰਕਸ਼ਨ ਕੀ ਹੁੰਦੀ ਹੈ ਕਿ ਤੁਸੀਂ ਉਸ ਆਦਮੀ ਦੇ ਬੱਚਿਆਂ ਨਾਲ ਨਹੀਂ ਖੇਲਣਾ. ਟੂ ਇੰਪ੍ਰਿਜ਼ਨਮੈਂਟ ਸਚ ਪੀਪਲ ਆਰ ਏ ਮਿਨਾਸ ਟੂ ਸੁਸਾਇਟੀ ਐਂਡ ਇੰਪ੍ਰਿਜ਼ਨਮੈਂਟ ਦੀ ਤਾਂ ਲੋਕ ਕੀ ਕਹਿਣਗੇ ਕਿ ਇਸ ਤਰ੍ਹਾਂ ਦੇ ਲੋਕ ਸੁਸਾਇਟੀ ਦੇ ਉੱਪਰ ਤੱਬਾਂ ਹਨ. ਸੈਲਡਮ ਡਜ਼ ਅ ਜਜ ਟਰਾਈ ਟੂ ਪ੍ਰੋਬ ਇਨਟੂ ਦ ਬੈਕਗਰਾਊਂਡ ਆਫ ਅ ਕ੍ਰਿਮੀਨਲ. ਵੈਰੀ ਸੈਲਡਮ ਬਹੁਤ ਘੱਟ ਕੋਈ ਵੀ ਜੱਜ ਪ੍ਰੋਬ ਮੀਨਿੰਗ ਜਾਂਚ ਪੜਤਾਲ ਕਰਨਾ ਕਿਸੇ ਵੀ ਕ੍ਰਿਮੀਨਲ ਦੀ ਗੁਨਾਹਗਾਰ ਗਰਾਊਂਡ ਦੇ ਬਾਰੇ ਜਾਣਨ ਦੀ ਕੋਸ਼ਿਸ਼ ਨਹੀਂ ਕਰਦੇ ਐਂਡ ਟਰਾਈ ਟੂ ਫਾਈਂਡ ਆਊਟ ਵਟ ਮੇਡ ਹਿਮ ਕਮਿਟ ਦ ਕ੍ਰਾਈਮ. ਅਤੇ ਨਾ ਹੀ ਇਹ ਜਾਣਨ ਦੀ ਕੋਸ਼ਿਸ਼ ਕਰਦੇ ਹਨ ਕਿ ਕਿਸ ਚੀਜ਼ ਨੇ ਉਸ ਨੂੰ ਜ਼ੁਲਮ ਕਰਨ ਦੇ ਮਜਬੂਰ ਕੀਤਾ. ਸੱਚ ਹੈ ਪ੍ਰੋਬ ਵੈਰੀ ਆਫਨ ਰਿਵੀਲਸ ਦ ਫੈਕਟ. ਇਸ ਤਰ੍ਹਾਂ ਦੀ ਜਾਂਚ ਇਸ ਤੱਥ ਨੂੰ ਦੱਸਦੀ ਹੈ ਦੈਟ ਇਟ ਵਾਜ਼ ਦ ਸੋਸ਼ਲ ਕੰਡੀਸ਼ਨਸ ਕਿ ਇਹ ਸਮਾਜਿਕ ਹਾਲਾਤ ਹੀ ਸਨ ਐਜ਼ ਮਚ ਐਜ਼ ਅਦਰ ਫੈਕਟਰਸ ਅਤੇ ਹੋਰ ਇਸ ਤਰ੍ਹਾਂ ਦੇ ਕਾਰਨ ਦੈਟ ਵਰ ਰਿਸਪੋਂਸੀਬਲ ਫਾਰ ਹਿਜ਼ ਟਰਨਿੰਗ ਅ ਕ੍ਰਿਮੀਨਲ. ਕਿ ਜਦੋਂ ਵੀ ਕੋਈ ਵਿਅਕਤੀ ਗੁਨਾਹਗਾਰ ਬਣਦਾ ਤਾਂ ਉਸ ਦੇ ਲਈ ਵੀ ਸੁਸਾਇਟੀ ਹੀ ਜ਼ਿੰਮੇਵਾਰ ਹੁੰਦੀ ਹੈ. ਇਨ ਸ਼ੋਰਟ ਇਸ ਸਟੋਰੀ ਬਹੁਤ ਹੀ ਇੰਟਰਸਟਿੰਗ ਹੈ ਔਰ ਇਸ ਦੇ ਵਿੱਚ ਸੁਸਾਇਟੀ ਦਾ ਗਲਤ ਰਵੱਈਆ ਦੱਸਿਆ ਗਿਆ ਕਿ ਕਿਸ ਤਰ੍ਹਾਂ ਇਹ ਕਿਸੇ ਵਿਅਕਤੀ ਦੀ ਲਾਈਫ ਨੂੰ ਡਿਸਟਰੋਏ ਕਰ ਸਕਦੀ ਹੈ. ਵਾਟ ਹੈਪਨਸ ਟੂ ਅ ਯੰਗ ਮੈਨ ਹੂਜ਼ ਐਂਬੀਸ਼ਨਸ ਹੈਵ ਬੀਨ ਥਵਾਟਡ ਬਾਈ ਦ ਡਿਕਟੇਟਸ ਆਫ ਰਿਲੀਜਨ. ਉਸ ਜਵਾਨ ਆਦਮੀ ਦਾ ਕੀ ਹੁੰਦਾ ਜਿਸ ਦੀਆਂ ਐਂਬੀਸ਼ਨ ਮੀਨਿੰਗ ਇਛਾਵਾਂ ਥਾਟ ਮੀਨਿੰਗ ਜਿਸ ਨੂੰ ਕਿ ਚੋਟ ਪਹੁੰਚਾਈ ਗਈ ਸੀ ਇੱਕ ਹੁਕਮਾਂ ਦੇ ਅਨੁਸਾਰ ਡਿਕਟੇਟਸ ਦ ਡਿਮਾਂਡਸ ਆਫ ਟ੍ਰੈਡੀਸ਼ਨ ਰਸਮੋ ਰਿਵਾਜ਼ਾਂ ਦੇ ਕਰਕੇ ਐਂਡ ਦ ਪਲੇਨ ਡਿਸਰਿਗਾਰਡ ਆਫ ਹਿਜ਼ ਫੀਲਿੰਗਸ ਅਤੇ ਉਸ ਦੀਆਂ ਭਾਵਨਾਵਾਂ ਦੇ ਲਈ ਦੀ ਰਿਸਪੈਕਟ ਨਾ ਕਰਕੇ. ਕੈਨ ਹੀ ਬੀ ਬਲੇਮਡ ਇਫ ਹੀ ਹਾਰਡਨਸ ਇਨਟੂ ਅ ਬੀਸਟ. ਅਤੇ ਜੇ ਅਜਿਹਾ ਵਿਅਕਤੀ ਜਾਨਵਰਾਂ ਵਰਗਾ ਸਲੂਕ ਕਰਨ ਲੱਗ ਜਾਏ ਅਸੀਂ ਉਸ ਨੂੰ ਇਸ ਲਈ ਗੁਨਾਹਗਾਰ ਸਮਝਾਂਗੇ. ਰੀਡ ਦਿਸ ਇੰਟਰਸਟਿੰਗ ਸਟੋਰੀ. ਦ ਸਨ ਵਾਜ਼ ਸੈਟਿੰਗ ਬਿਹਾਈਂਡ ਦ ਮੈਂਗੋ ਗਰੂ. ਸੂਰਜ ਦਰੱਖਤਾਂ ਦੇ ਝੁੰਡ ਪਿੱਛੇ ਛੁਪ ਰਿਹਾ ਸੀ ਵਿਚ ਫ੍ਰੀਜ਼ ਦ ਵੈਸਟਰਨ ਐਕਸਟ੍ਰੀਮਿਟੀ ਆਫ ਦ ਵਿਲੇਜ ਵੈਨ ਰਹੀਮ ਖਾਨ ਰਿਟਰਨ ਫਰੋਮ ਦ ਫੀਲਡਸ. ਜਿਸ ਦੇ ਵਿੱਚੋਂ ਕਿ ਪੱਛਮ ਦੇ ਵਿੱਚ ਕਿਉਂਕਿ ਸੂਰਜ ਛੁਪ ਰਿਹਾ ਸੀ ਤਾਂ ਉੱਥੇ ਇੱਕ ਸੁੰਦਰ ਸੂਰਜ ਦੇ ਨਾਲ ਝਾਲਰ ਬਣੀ ਹੋਈ ਸੀ ਪਿੰਡ ਦੇ ਉੱਪਰ. ਸੂਰਜ ਖੇਤਾਂ ਵਿੱਚੋਂ ਵਾਪਸ ਆਇਆ. ਦ ਫਸਟ ਕੁਐਸਚਨ ਆਫ ਦਿਸ ਚੈਪਟਰ ਵਟ ਵਾਜ਼ ਰਹੀਮ ਖਾਨ ਆਕੂਪੇਸ਼ਨ. ਹੀ ਵਾਜ਼ ਅ ਪੀਜ਼ੈਂਟ ਔਰ ਐਂਡ ਸਟਰੋਂਗ ਡਿਸਪਾਈਟ ਹਿਜ਼ 50 odd years. 50 ਸਾਲ ਦਾ ਹੋਣ ਦੇ ਬਾਵਜੂਦ ਵਿਸ਼ਾਲ ਅਤੇ ਮਜ਼ਬੂਤ ਸੀ. ਵਿਦ ਦ ਪਲੋ ਔਨ ਹਿਜ਼ ਸ਼ੋਲਡਰਸ. ਉਸ ਦੇ ਮੋਢਿਆਂ ਦੇ ਉੱਪਰ ਕਿਆ ਹੋਇਆ ਸੀ ਐਂਡ ਡਰਾਈਵਿੰਗ ਹਿਜ਼ 2 oxen. ਅਤੇ ਆਪਣੇ 2 ਬਲਦਾਂ ਨੂੰ ਹੱਕ ਰਿਹਾ ਸੀ. ਹੀ ਵਾਕ ਥਰੂ ਦ ਮੇਨ ਸਟਰੀਟ ਆਫ ਦ ਵਿਲੇਜ. ਉਹ ਪਿੰਡ ਦੀ ਮੇਨ ਗਲੀ ਦੇ ਵਿੱਚੋਂ ਨਿਕਲਿਆ ਵਿਦ ਅ ਹੌਟੀ ਐਂਡ ਅਨਫਰੈਂਡਲੀ ਏਅਰ. ਹੌਟੀ ਮੀਨਿੰਗ ਘਮੰਡੀ ਅਤੇ ਦੋਸਤਾਨਾ ਰਵੱਈਏ ਦੇ ਨਾਲ. ਐਂਡ ਦ ਹੇਅਰ ਇਜ਼ ਦ ਕੁਐਸਚਨ ਇਨ ਯੂਰ ਟੈਕਸਟ ਬੁੱਕ. He walked with a haughty and unfriendly air. What does this suggest about his reputation in the village? It means that reputation in the village was not good as the people know him only as a haughty person and as an unfriendly person, but they never tried to know the reasons behind this behavior. As he approached the chapal, ਜਦੋਂ ਚਪਾਲ ਵੱਲ ਗਿਆ, where a dozen or so peasants were collected, ਜਿੱਥੇ ਕਿ 1 ਦਰਜਨ ਜਾਂ ਇਸ ਤੋਂ ਜ਼ਿਆਦਾ ਕਿਸਾਨ ਇਕੱਠੇ ਹੋਏ ਸਨ. ਚੌਪਾਲ ਦਾ ਮਤਲਬ ਪਿੰਡ ਦੇ ਵਿੱਚ ਬੈਠਣ ਦੀ ਜਗ੍ਹਾ ਜਿੱਥੇ ਲੋਕ ਇਕੱਠੇ ਬੈਠ ਕੇ ਗੱਲਾਂ ਮਾਰਦੇ ਹਨ ਜਾਂ ਸੱਥ ਕਹਿ ਲਓ. ਇਸ ਤਰ੍ਹਾਂ ਕਲੈਕਟਡ ਫॉर देयर ਈਵਨਿੰਗ ਸਮੋਕ. ਸ਼ਾਮ ਦੀ ਆਪਣੀ ਸਮੋਕਿੰਗ ਕਰਨ ਦੇ ਲਈ ਕਿਸਾਨ ਇਕੱਠੇ ਹੋਏ ਸਨ. ਦ ਹਲੇਰੀਅਸ ਟੋਨਸ ਆਫ ਗੌਸਿਪ. ਹਲੇਰੀਅਸ ਮੀਨਿੰਗ ਨੋਇਜ਼ੀ ਸ਼ੋਰ ਪਾਉਣ ਵਾਲੀਆਂ ਆਵਾਜ਼ਾਂ ਉਹਨਾਂ ਦੀ ਗੱਲਾਂ ਦੀਆਂ. ਡਾਈ ਡਾਊਨ ਟੂ ਕੌਸ਼ੀਅਸ ਵਿਸਪਰਸ. ਰਹੀਮ ਖਾਨ ਨੂੰ ਦੇਖ ਕੇ ਪਹਿਲਾਂ ਉੱਚੀ ਉੱਚੀ ਗੱਲਾਂ ਕਰ ਰਹੇ ਸੀ. ਉਸ ਨੂੰ ਦੇਖ ਦੇਖ ਕੇ ਉਹ ਹੌਲੀ ਹੌਲੀ ਇਸ ਤਰ੍ਹਾਂ ਗੱਲਾਂ ਕਰਨ ਲੱਗ ਪਏ ਜਿੱਦਾਂ ਇੱਕ ਦੂਸਰੇ ਦੀ ਨਿੰਦਿਆ ਜਾਂ ਚੁਗਲੀ ਕਰਨਾ. ਇਟ ਵਾਜ਼ ਵੈਨ ਹੀ ਹੈਡ ਵੈਨਿਸ਼ਡ. ਇਹ ਉਦੋਂ ਹੀ ਸੀ ਜਦੋਂ ਕਿ ਅਲੋਪ ਹੋ ਗਿਆ ਉਹ. ਦ ਕੁਐਸਚਨ ਇਜ਼ ਵਟ ਡਜ਼ ਦਿਸ ਕੌਸ਼ੀਅਸ ਵਿਸਪਰ ਡਿਊ ਟੂ ਰਿਸਪੈਕਟ ਔਰ ਫੀਅਰ ਔਰ ਅ ਮਿਕਸਚਰ ਆਫ ਬੋਥ. ਦਿਸ ਵਾਜ਼ ਡਿਊ ਟੂ ਫੀਅਰ. cautious. The corner
and a heavy tread of his footstep was heard no more, ਕਿ ਉਸਦੇ ਕਦਮਾਂ ਦੇ ਚੱਲਣ ਦੀ ਭਾਰੀ ਆਵਾਜ਼ ਹੁਣ ਨਾ ਸੁਣਾਈ ਦਿੱਤੀ ਤਾਂ ਕੱਲੂ ਪਾਸਿੰਗ ਦਾ ਕਮਿਊਨਲ ਹੁੱਕਾ, ਉਸਨੇ ਆਪਣਾ ਕਮਿਊਨਲ ਕਿਹਾ। ਕਮਿਊਨਲ ਮੀਨਿੰਗ ਸੰਪਰਦਾਇਕ ਲੋਕ, ਹਾਰਡ ਹਾਰਟਿਡ ਡੈਵਲ। ਕੱਲੂ ਉਸਦੇ ਬਾਰੇ ਕਿਹੜੇ ਸ਼ਬਦ ਵਰਤਦਾ ਕਿ ਉਹ ਸ਼ੈਤਾਨ, ਪੱਥਰ ਦਿਲ ਸ਼ੈਤਾਨ ਜਾ ਰਿਹਾ ਹੈ। ਟੂ ਵਿਚ ਨੰਨਾ ਦਾ ਫੈਟ ਸਵੀਟ ਸੈਲਰ, ਜਿਸ ਦੇ ਨਾਲ ਜਿਹੜਾ ਨੰਨਾ ਜਿਹੜਾ ਕਿ ਸਵੀਟ ਸੈਲਰ ਸੀ, ਹੀ ਇਜ਼ ਗੈਟਿੰਗ ਵਰਸ ਐਂਡ ਵਰਸ ਐਵਰੀ ਡੇ, ਉਹ ਹਰ ਰੋਜ਼ ਭੈੜੇ ਤੋਂ ਭੈੜਾ ਹੁੰਦਾ ਜਾ ਰਿਹਾ। ਬੀਟ ਪੂਅਰ ਰਾਮੂਸ ਚਾਈਲਡ ਫਾਰ ਥਰੋਇੰਗ ਅ ਪੇਬਲ ਐਟ ਹਿਜ਼ ਆਕਸ਼ਨ, ਕੱਲ੍ਹ ਹੀ ਉਸਨੇ ਵਿਚਾਰੇ ਰਾਮੂ ਦੇ ਬੱਚੇ ਨੂੰ ਕੁੱਟਿਆ ਕਿਉਂਕਿ ਉਸਨੇ ਉਸਦੇ ਬਲਦਾਂ ਦੇ ਪੱਥਰ ਮਾਰੇ ਸਨ। ਰਾਮਨਾਥ ਦਾ ਅਫੀਸ਼ੀਅਸ ਜੈਲਦਾਰ, ਰਾਮਨਾਥ ਜਿਹੜਾ ਕਿ ਜੈਲਦਾਰ ਸੀ, ਵਲੰਟਿਡ ਫਰਦਰ ਡਿਟੇਲਸ ਆਫ ਰਹੀਮ ਖਾਨਸ ਰੀਸੈਂਟ ਕਰੂਐਲਟੀਜ਼, ਉਸਨੇ ਤੱਥ ਨੂੰ ਪੇਸ਼ ਕੀਤਾ ਗੱਲਮਾਨਾਂ ਰਵਈਏ ਦੀਆਂ। ਐਂਡ ਦਾ ਅਦਰ ਡੇ ਹੀ ਵੈਰੀ ਨੀਅਰਲੀ ਕਿਲਡ ਮਾਈ ਮੇਅਰ ਫਾਰ ਸਟੇਇੰਗ ਇਨ ਟੂ ਹਿਜ਼ ਫੀਲਡ, ਅਤੇ ਕਹਿੰਦਾ ਇੱਕ ਦਿਨ ਉਸਨੇ ਨੂੰ ਵੀ ਮਾਰ ਦੇਣਾ ਸੀ ਕਿਉਂਕਿ ਉਸਦੇ ਖੇਤ ਵਿੱਚ। ਆਫ ਕੋਰਸ ਜੈਲਦਾਰ ਬਿਨਾਂ ਸ਼ੱਕ ਤੋਂ, ਇਟ ਕੁਆਇਟ ਇਰੈਲੀਵੈਂਟ ਟੂ ਮੈਂਸ਼ਨ ਦੈਟ ਦਾ ਸਟੇਇੰਗ ਆਫ ਹਿਜ਼ ਮੇਅਰ ਹੈਡ ਬੀਨ ਸਪੈਸ਼ਲੀ ਪਲਾਨਡ ਬਾਈ ਹਿਜ਼ ਮਿਸਚੀਵੀਅਸ ਸਨਸ, ਉਸਨੇ ਇਸ ਚੀਜ਼ ਨੂੰ ਨਹੀਂ ਦੱਸਿਆ ਕਰ ਰਹੀ ਸੀ, ਉਸਨੂੰ ਜਾਣ ਬੁੱਝ ਕੇ ਉਸਦੇ ਸ਼ਰਾਰਤੀ ਮਿਸਚੀ ਪਲਾਨ ਕੀਤੀ ਸੀ। ਉੱਥੇ ਜੋ ਗ੍ਰੇ ਹੇਅਰਡ ਪਟੇਲ ਵਾਜ਼ ਐਜ਼ ਯੂਜ਼ਲ ਦ ਲਾਸਟ ਟੂ ਓਪਨ ਹਿਜ਼ ਟੂਥਲੈਸ ਮਾਊਥ, ਵਾਲਾ ਪਟੇਲ ਉਸਨੇ ਫਿਰ ਸਭ ਤੋਂ ਅਖੀਰ ਵਿੱਚ ਆਪਣਾ ਬਿਨਾਂ ਦੰਦਾਂ ਵਾਲਾ ਮੂੰਹ ਖੋਲ੍ਹਿਆ। ਐਂਡ ਐਜ਼ ਯੂਜ਼ਲ ਹਿਜ਼ ਵਰਡਸ ਵਰ ਪ੍ਰਫੇਸਡ ਬਾਈ ਅ ਪੀਅਸ ਇਨਵੋਕੇਸ਼ਨ ਟੂ ਦ ਆਲਮਾਈਟੀ, ਅਤੇ ਉਸਦੇ ਹਮੇਸ਼ਾ ਦੀ ਤਰ੍ਹਾਂ ਸਰਵਸ਼ਕਤੀਮਾਨ ਨੂੰ ਇਨਵੋਕੇਸ਼ਨ ਮੀਨਿੰਗ ਨੂੰ ਪ੍ਰਾਰਥਨਾ ਕਰਦੇ ਹੋਏ ਗੱਲ ਸ਼ੁਰੂ ਕਰਦਾ ਸੀ। ਉਹ ਹਰੇ ਰਾਮ ਹੀ ਮਟਰਡ, ਉਹ ਬੋਲਿਆ ਹਰੇ ਰਾਮ। ਆਈ ਹੈਵ ਨੈਵਰ ਸੀਨ ਸੱਚ ਅ ਕਰੂਅਲ ਮੈਨ, ਮੈਂ ਇਸ ਤਰ੍ਹਾਂ ਦਾ ਜ਼ਾਲਿਮ ਆਦਮੀ ਕਦੇ ਨਹੀਂ ਦੇਖਿਆ। ਹੀ ਹੈਜ਼ ਕੰਪੈਸ਼ਨ ਨੀਦਰ ਫॉर ਦ ਚਾਈਲਡ, ਨਾ ਤਾਂ ਉਹਨੂੰ ਸਿੰਪਤੀ ਹੈ ਆਪਣੇ ਬੱਚਿਆਂ ਦੇ ਲਈ, ਨੋ ਫॉर ਦ ਹੈਲਪਲੈਸ ਐਨੀਮਲ, ਨਾ ਹੀ ਜਾਨਵਰਾਂ ਦੇ ਲਈ। ਨੋ ਵੰਡਰ ਹਿਜ਼ ਓਨ ਸਨਸ ਹੈਵ ਰਨ ਅਵੇ ਫਰੋਮ ਹੋਮ, ਲੈ ਕਿ ਉਸਦੇ ਆਪਣੇ ਪੁੱਤਰ ਵੀ ਉਸਦਾ ਘਰ ਛੱਡ ਕੇ ਚਲੇ ਗਏ ਹਨ। ਫੋਰਥ ਕੁਐਸਚਨ, entirely to blame because the staying of his mare was planned by the Jaildar's mischievous sons. The subject of their conversation meanwhile had reached his hut, which almost symbolically, ਉਹਨਾਂ ਦੀ ਗੱਲਬਾਤ ਉਸ ਸਮੇਂ ਤੱਕ ਉਸਦੀ ਝੌਂਪੜੀ ਵਿੱਚ ਪੁੱਜ ਚੁੱਕੀ ਸੀ। stood calm and aloof, ਅਤੇ aloof meaning ਇਕੱਲੀ ਸੀ। at a distance from the neighbouring cluster of houses, ਅਤੇ ਉਹ ਥੋੜ੍ਹੀ ਦੂਰੀ ਦੇ ਸੀ, ਨੇੜੇ ਸੀ ਘਰਾਂ ਦਾ। the plow up against the low wall of his house, ਉਸਨੇ ਹਲ ਨੂੰ ਆਪਣੀ ਵਾਲ ਨਾਲ ਲਗਾ ਦਿੱਤਾ। he proceeded to tie the oxen to a pair of big wooden stake, ਉਹ ਆਪਣੇ ਬਲਦਾਂ ਨੂੰ ਇੱਕ ਲੱਕੜੀ ਦੇ ਖੂੰਟੇ ਜਾਂ ਕਿੱਲੇ ਦੇ ਨਾਲ ਬੰਨਣ ਦੇ ਲਈ ਚਲਾ ਗਿਆ। ਇੰਬੈਡ ਮੀਨਿੰਗ ਜਿਹੜਾ ਗੱਡਿਆ ਹੋਇਆ ਸੀ ਗਰਾਊਂਡ ਦੇ ਵਿੱਚ, ਜਸਟ ਇਨ ਫਰੰਟ ਆਫ ਦਾ ਡੋਰਵੇ, ਜਿਹੜਾ ਕਿ ਬਿਲਕੁਲ ਦਰਵਾਜ਼ੇ ਸਾਹਮਣੇ ਸੀ। ਭਾਈ ਰਹੀਮ ਖਾਨ ਐਂਡ ਅਬਸਿਕਿਅਸ ਵਾਇਸ ਸੈਡ ਬਿਹਾਈਂਡ ਹਿਮ, ਅੱਗੇ ਪਿੱਛੋਂ ਉਤਸੁਕ ਆਵਾਜ਼ ਆਈ ਰਹੀਮ ਖਾਨ ਐਜ਼ ਹੀ ਵੈਂਟ ਅਬਾਊਟ ਟੂ ਐਂਟਰ ਦਾ ਹਾਊਸ, ਜਿਵੇਂ ਹੀ ਉਹ ਘਰ ਦੇ ਅੰਦਰ ਦਾਖਲ ਹੋਇਆ। ਵਟ ਸੀ ਹੀ ਕੰਪਲੀਟ ਕੁਆਇਟ, ਉਸਨੇ ਪੁੱਛਿਆ ਕਰੂਰਤਾਪੂਰਨ ਢੰਗ ਦੇ ਨਾਲ। ਟਰਨਿੰਗ ਰਾਊਂਡ ਟੂ ਐਡਰੈਸ ਦ ਓਲਡ ਵਿਮੈਨ, ਉਹ ਕੀ ਹੈ ਬਜ਼ੁਰਗ ਔਰਤ ਨੂੰ ਸੰਬੋਧਨ ਕਰਨ ਲਈ ਪਿੱਛੇ ਮੁੜਿਆ। ਹੂ ਹੈਡ ਕਮ ਆਊਟ ਆਫ ਦਾ ਹਾਊਸ ਨੀਅਰੈਸਟ ਹਿਜ਼ ਓਨ, ਜਿਹੜੀ ਕਿ ਉਸਦੇ ਨੇੜੇ ਦੇ ਘਰ ਵਿੱਚ ਆ ਚੁੱਕੀ ਸੀ। ਐਜ਼ ਸ਼ੀ ਹੈਜ਼ੀਟੇਟਡ ਟੂ ਸਪੀਕ, ਹਿਚਕਚਾ ਰਹੀ ਸੀ ਉਹ ਬੋਲਣ ਦੀ। ਫਾਇਰਡ ਅ ਵੋਲੀ ਆਫ ਕੁਐਸਚਨਸ, ਉਸਨੇ ਕੀ ਹੈ ਪ੍ਰਸ਼ਨਾਂ ਦੀ ਵਾਛੜ ਲਗਾ ਦਿੱਤੀ। ਕੀ ਗੱਲ, ਆਈ ਵਾਂਟ ਟੂ ਈਟ ਯੂ, ਮੈਂ ਤੈਨੂੰ ਖਾਣ ਨਹੀਂ ਲੱਗਾ। ਵਾਈ ਡੋਂਟ ਯੂ ਸਪੀਕ, ਤੂੰ ਬੋਲਦੀ ਕਿਉਂ ਨਹੀਂ ਵੇ ਮੈਂ। ਹੈ ਯੂਅਰ ਸਨਸ ਬੀਨ ਅਰੈਸਟਡ ਅਗੇਨ, ਕੀ ਤੇਰੇ ਪੁੱਤਰਾਂ ਨੂੰ ਦੁਬਾਰਾ ਗ੍ਰਿਫਤਾਰ ਕਰ ਲਿਆ ਗਿਆ ਹੈ। ਫਾਰ ਰੈਵਨਿਊ ਏਰੀਅਰਸ, ਜਿਹੜਾ ਕਿ ਉਹਨਾਂ ਨੇ ਰੈਵਨਿਊ ਨਹੀਂ ਵਾਪਸ ਕੀਤਾ। ਔਰ ਹੈ ਯੂਅਰ ਡਾਟਰ ਇਨ ਲਾਅ ਡਿਲੀਵਰਡ ਐਨਦਰ ਬੇਬੀ, ਜਾਂ ਫਿਰ ਤੇਰੀ ਨੂੰਹ ਦੇ ਹੋਰ ਬੱਚਾ ਹੋਇਆ। ਐਜ਼ ਹੀ ਸਟਾਪਡ ਫਾਰ ਬੀਟ, ਜਿਵੇਂ ਕਿ ਉਹ ਸਾਹ ਲੈਣ ਲਈ ਰੁਕਿਆ। ਦ ਵੂਮੈਨ ਸਮਨਡ ਅਪ ਆਲ ਦਾ ਕਰੇਜ ਟੂ ਅਟਰ 2 words, ਔਰਤ ਨੇ ਸਮਨ ਸਾਰਾ ਹੌਸਲਾ ਇਕੱਠਾ ਕੀਤਾ, ਉਸਨੇ 2 ਸ਼ਬਦ ਬੋਲਣੇ, ਯੂਅਰ ਵਾਈਫ। ਔਰਤ ਨੇ ਅੱਧੇ ਸ਼ਬਦ ਕਹੇ ਯੂਅਰ ਵਾਈਫ। ਇਹ ਕੰਪਲੀਟ ਕਿਸ ਨੇ ਕੀਤੇ, ਰਹੀਮ ਖਾਨ ਨੇ। ਹੈਜ਼ ਰਨ ਅਵੇ, ਕਹਿੰਦੇ ਦਾ ਸੈਂਟੈਂਸ ਵਿਦ ਅ ਕਲੀਨ, ਉਸਨੇ ਮੂਰਖਤਾਪੂਰਨ ਤਰੀਕੇ ਨਾਲ ਦੰਦ ਕੱਢਦੇ ਹੋਏ ਨੇ ਇਹ ਗੱਲ ਪੂਰੀ ਕੀਤੀ। ਵਿੱਚ ਬਰੋਡਨ ਵਿਦ ਦ ਰਿਅਲਾਈਜੇਸ਼ਨ ਦੈਟ ਹੀ ਹੈਡ ਗੈਸਟ, ਮਹਿਸੂਸ ਹੋਇਆ ਕਿ ਜੋ ਉਸਨੇ ਗੈਸ ਕੀਤਾ ਸੀ ਉਹ ਠੀਕ ਹੈ। ਨੋ ਦ ਵੂਮਨ ਹੈਜ਼ ਐਕਸਪਲੇਨਡ ਵਿਦ ਐਨ ਅਪੋਲੋਜੈਟਿਕ ਲੁੱਕ, ਔਰਤ ਨੇ ਮੁਆਫੀ ਭਰੇ ਲਹਿਜੇ ਵਿੱਚ ਪੁੱਛਿਆ। ਐਜ਼ ਇਫ ਸ਼ੀ ਹਰਸੈਲਫ ਵਰ ਰਿਸਪੋਂਸੀਬਲ ਫਾਰ ਹਿਜ਼ ਵਾਈਫ ਐਬਸੈਂਟ, ਜਿਸ ਤਰ੍ਹਾਂ ਕਿ ਉਹ ਉਸਦੀ ਵਾਈਫ ਦੀ ਐਬਸੈਂਸ ਲਈ ਜ਼ਿੰਮੇਵਾਰ ਹੋਵੇ। ਸ਼ੀ ਇਜ਼ ਓਨਲੀ ਗੋਨ ਟੂ ਹਰ ਬ੍ਰਦਰ ਐਟ ਨੂਰਪੁਰ, ਉਹ ਸਿਰਫ ਆਪਣੇ ਭਰਾ ਕੋਲ ਨੂਰਪੁਰ ਗਈ ਹੈ। ਐਂਡ ਵਿਲ ਬੀ ਬੈਕ ਇਨ ਅ ਫਿਊ ਡੇਜ਼, ਅਤੇ ਕੁਝ ਦਿਨਾਂ ਵਿੱਚ ਵਾਪਸ ਆ ਜਾਏਗੀ। ਵਾਹ, ਹੀ ਫਲੰਗ ਬੈਕ ਐਟ ਹਰ,
ਉਸਨੂੰ ਸੁੱਟ ਦਿੱਤਾ। ਹੀ ਨਿਊ ਦੈਟ ਹਿਜ਼ ਵਾਈਫ ਵੁੱਡ ਨੈਵਰ ਕਮ ਬੈਕ, ਉਹ ਜਾਣਦਾ ਸੀ ਉਹ ਕਦੇ ਨਹੀਂ ਆਈ। ਕਿੰਗ ਵਿਦ ਇਨਵਰਡ ਰੈਥ, ਅੰਦਰ ਦੇ ਗੁੱਸੇ ਦੇ ਨਾਲ ਭਰਿਆ ਹੋਇਆ, ਹੀ ਐਂਟਰ ਦਾ ਡਾਰਕ ਹਟ, ਉਹ ਅੰਧੇਰੀ ਹੱਟ ਵਿੱਚ ਚਲਾ ਗਿਆ। ਐਂਡ ਸੈਟ ਡਾਊਨ ਔਨ ਦਾ ਚਾਰਪਾਈ, ਅਤੇ ਮੰਜੀ ਉੱਪਰ ਬੈਠ ਗਿਆ। ਐਟ ਮਿਊਡ ਇਨ ਅ ਕਾਰਨਰ, ਇੱਕ ਕਾਰਨਰ ਦੇ ਵਿੱਚ। ਫਾਈਂਡਿੰਗ ਨੋ ਵਨ ਐਲਸ ਔਨ ਹੂਮ ਟੂ ਵੈਂਟ ਹਿਜ਼ ਐਂਗਰ, ਮੈਂ ਕਿਸ ਦੇ ਉੱਪਰ ਆਪਣਾ ਗੁੱਸਾ ਕੱਢਣਾ। ਵੈਂਟ ਹੀ ਫਲੰਗ ਇਟ ਆਊਟ ਸਲੈਮਿੰਗ ਦਾ ਡੋਰ ਵਿਦ ਵਾਇਲੈਂਸ, ਉਸਨੇ ਬਹੁਤ ਹਿੰਸਕ ਤਰੀਕੇ ਨਾਲ ਦਰਵਾਜ਼ਾ ਮਾਰਿਆ ਅਤੇ ਉਸਨੂੰ ਭਜਾ ਦਿੱਤਾ। ਦੇਰ ਵਾਜ਼ ਨੋ ਵਨ ਟੂ ਗਿਵ ਹਿਮ ਵਾਟਰ, ਉਸਨੂੰ ਪਾਣੀ ਦੇਣ ਲਈ ਕੋਈ ਨਹੀਂ ਸੀ। ਟੂ ਵਾਸ਼ ਹਿਜ਼ ਡਸਟ ਲੇਡਨ ਫੀਟ, ਡਸਟ ਲੇਡਨ ਮੀਨਿੰਗ ਮਿੱਟੀ ਨਾਲ ਭਰੇ ਹੋਏ ਪੈਰਾਂ ਨੂੰ ਧੋਣ ਲਈ। ਐਂਡ ਹੈਂਡਸ, ਅਤੇ ਹੱਥਾਂ ਨੂੰ। ਨੋ ਹਿਮ ਸੁਪਰ, ਨਾ ਹੀ ਕੋਈ ਰਾਤ ਦਾ ਖਾਣਾ ਦੇਣ ਲਈ ਉੱਥੇ ਸੀ। ਨੋ ਵਨ ਹੂਮ ਹੀ ਕੁਡ ਐਂਡ ਬੀਟ, ਅਤੇ ਨਾ ਹੀ ਕੋਈ ਉੱਥੇ ਸੀ ਜਿਸ ਨੂੰ ਉਹ ਗਾਲਾਂ ਕੱਢ ਸਕਦਾ, ਜਿਸ ਨੂੰ ਮਾਰ ਸਕਦਾ। ਰਹੀਮ ਖਾਨ ਫੈਲਟ ਅਨਕੰਫਰਟੇਬਲ ਐਂਡ ਅਨਹੈਪੀ, ਰਹੀਮ ਖਾਨ ਆ ਗਿਆ ਅਤੇ ਖੁਸ਼ ਹੋ ਗਿਆ। ਹੀ ਹੈਡ ਆਲਵੇਜ਼ ਬੀਨ ਐਂਗਰੀ ਵਿਦ ਹਿਜ਼ ਵਾਈਫ ਵੈਨ ਸ਼ੀ ਵਾਜ਼ ਦੇਅਰ, ਜਦੋਂ ਉਸਦੀ ਪਤਨੀ ਇੱਥੇ ਸੀ ਉਦੋਂ ਹਮੇਸ਼ਾ ਗੁੱਸੇ ਵਿੱਚ ਰਹਿੰਦਾ ਸੀ। ਬਟ ਹਰ ਐਬਸੈਂਸ ਐਂਗਰਡ ਹਿਮ ਸਟਿਲ ਮੋਰ, ਪਰ ਉਸਦੀ ਐਬਸੈਂਸ ਦੇ ਨਾਲ ਉਹ ਹੋਰ ਜ਼ਿਆਦਾ ਗੁੱਸੇ ਵਿੱਚ ਆ ਗਿਆ। ਸੋ ਸ਼ੀ ਹੈਜ਼ ਗੋਨ, ਗਈ ਹੈ। ਹੀ ਮਿਊਜ਼ਡ, ਉਸਨੇ ਸੋਚਿਆ। ਲਾਈਂਗ ਡਾਊਨ ਔਨ ਦਾ ਕਾਟ, ਦੇ ਉੱਪਰ ਜਾਂ ਮੰਜੇ ਦੇ ਉੱਪਰ ਲੇਟ ਕੇ। ਹੈਵਿੰਗ ਡਿਸਾਈਡਡ ਟੂ ਗੋ ਟੂ ਸਲੀਪ ਵਿਦਾਊਟ ਹਿਜ਼ ਫੂਡ, ਉਸਨੇ ਫੈਸਲਾ ਕਰ ਲਿਆ ਕਿ ਬਿਨਾਂ ਖਾਣਾ ਖਾਏ ਸੋ ਜਾਏਗਾ। ਡਿਊਰਿੰਗ ਦਾ 30 years ਆਫ ਦੇਅਰ ਮੈਰਿਡ ਲਾਈਫ, ਉਹਨਾਂ ਦੇ ਵਿਆਹ ਦੇ 30 years ਦੇ ਵਿੱਚ, 30 ਸਾਲਾਂ ਵਿੱਚ। ਹੀ ਹੈਡ ਆਲਵੇਜ਼ ਫੈਲਟ ਦੈਟ ਸ਼ੀ ਵੁੱਡ ਲੀਵ ਹਿਮ ਵਨ ਡੇ, ਉਸਨੂੰ ਹਮੇਸ਼ਾ ਲੱਗਦਾ ਸੀ ਕਿ ਇੱਕ ਦਿਨ ਉਹ ਉਸਨੂੰ ਛੱਡ ਦੇਗੀ। ਐਂਡ ਐਟ ਵਨ ਟਾਈਮ ਹੀ ਹੈਡ ਈਵਨ ਹੋਪ ਸ਼ੀ ਵੁੱਡ, ਅਤੇ ਇੱਕ ਵਾਰ ਤਾਂ ਉਸਨੂੰ ਵਿਸ਼ਵਾਸ ਵੀ ਹੋ ਗਿਆ ਸੀ। 6 years ago, 6 ਸਾਲ ਪਹਿਲਾਂ। ਹਿਜ਼ ਐਲਡੈਸਟ ਸਨ ਬੰਧੂ ਹੈਡ ਰਨ ਅਵੇ ਫਰੋਮ ਹੋਮ, ਉਸਦਾ ਵੱਡਾ ਬੇਟਾ ਬੰਧੂ ਘਰ ਤੋਂ ਚਲਾ ਗਿਆ ਸੀ। ਬਿਕਾਜ਼ ਆਫ ਅ ਮੋਰ ਦੈਨ ਯੂਜ਼ਲੀ ਸਵੀਅਰ ਬੀਟਿੰਗ, ਕਿਉਂਕਿ ਉਸਨੇ ਆਮ ਨਾਲੋਂ ਜ਼ਿਆਦਾ ਬੁਰੇ ਤਰੀਕੇ ਨਾਲ ਬੀਟਿੰਗ। 3 years later ਦਾ ਯੰਗਰ ਵਨ, 3 ਸਾਲ ਬਾਅਦ ਉਸ ਤੋਂ ਛੋਟਾ ਨੂਰੂ ਜੁਆਇਨਡ ਹਿਜ਼ ਬ੍ਰਦਰਸ ਹਾਊਸ, ਉਹ ਆਪਣੇ ਘਰ ਜਾ ਕੇ ਰਹਿਣ ਲੱਗ ਪਿਆ। ਸਿੰਸ ਦੈਟ ਡੇ ਰਹੀਮ ਖਾਨ ਫੈਲਟ ਸ਼ੋਰ ਹਿਜ਼ ਵਾਈਫ ਟੂ ਵੁੱਡ ਰਨ ਅਵੇ ਟੂ ਹਰ ਬ੍ਰਦਰਸ, ਉਸ ਦਿਨ ਤੋਂ ਉਸ ਰਹੀਮ ਖਾਨ ਨੂੰ ਵਿਸ਼ਵਾਸ ਹੋ ਗਿਆ ਸੀ ਕਿ ਉਸ ਦੀ ਪਤਨੀ ਵੀ ਆਪਣੇ ਭਰਾ ਦੇ ਘਰ ਚਲੀ ਜਾਏਗੀ। ਬਟ ਨਾਓ ਦੈਟ ਸ਼ੀ ਹੈਡ ਗੋਨ ਹੀ ਫੈਲਟ ਅਨਹੈਪੀ, ਪਰ ਹੁਣ ਜਦੋਂ ਉਹ ਚਲੀ ਗਈ ਸੀ ਤਾਂ ਉਹ ਕਿਸੇ ਨਾ ਖੁਸ਼ ਸੀ। ਨੋਟ ਸੋਰੀ ਨੋ, ਫਾਰ ਹੀ ਹੈਡ ਨੈਵਰ ਲਵਡ ਹਿਜ਼ ਵਾਈਫ, ਉਸਨੂੰ ਕੋਈ ਅਫਸੋਸ ਨਹੀਂ ਸੀ ਕਿਉਂਕਿ ਉਸਨੇ ਕਦੀ ਪਤਨੀ ਨੂੰ ਪਿਆਰ ਹੀ ਨਹੀਂ ਸੀ ਕੀਤਾ। ਬਟ ਓਨਲੀ ਅਨਕੰਫਰਟੇਬਲ, ਬਟ ਉਹ ਕੀ ਸੀਗਾ, ਸਿਰਫ ਅਨਕੰਫਰਟੇਬਲ ਸੀ, ਉਸਨੂੰ ਬੇਆਰਾਮੀ ਹੋ ਰਹੀ ਸੀ। ਐਜ਼ ਇਫ ਅ ਨੈਸੈਸਰੀ ਪੀਸ ਆਫ ਫਰਨੀਚਰ ਹੈਡ ਬੀਨ ਰਿਮੂਵਡ, ਸਿਰਫ ਇੰਨਾ ਮਹਿਸੂਸ ਕਰ ਰਿਹਾ ਸੀ ਕਿ ਕੋਈ ਫਰਨੀਚਰ ਦਾ ਜ਼ਰੂਰੀ ਪੀਸ ਉੱਥੋਂ ਰਿਮੂਵ ਵੀ ਨਹੀਂ, ਹਟਾ ਦਿੱਤਾ ਗਿਆ। ਗੋਨ ਔਨ ਹੂਮ ਕੁਡ ਹੀ ਸ਼ਾਵਰ ਦਾ ਆਊਟਪੋਰਿੰਗ ਆਫ ਐਨ ਐਂਬਿਟਰਡ ਹਰਟ, ਐਂਬਿਟਰਡ ਮੀਨਿੰਗ ਗੁੱਸੇ ਨਾਲ ਭਰੇ ਹੋਏ ਦਿਲ ਦੀਆਂ ਭਾਵਨਾਵਾਂ, ਉਸ ਦੇ ਜਾਣ ਨਾਲ ਉਹ ਕਿਸ ਦੇ ਉੱਪਰ ਨਿਕਾਲੇਗਾ। Years his wife had been both the symbol and target of all his grievances, 30 ਸਾਲਾਂ ਲਈ ਸਿਰਫ ਉਸ ਦੀ ਪਤਨੀ ਹੀ ਉਸ ਦਾ ਨਿਸ਼ਾਨਾ ਰਹੀ, ਉਸ ਦੀਆਂ ਸਾਰੀਆਂ ਸ਼ਿਕਾਇਤਾਂ ਲਈ। ਅਗੇਂਸਟ ਹਿਜ਼ ਫੈਮਿਲੀ, against society, and against life. The 6th question of the textbook is, what was Rahim Khan's reaction when he heard his wife had gone away? Unhappiness. As a youth, there had been none in the village to beat him in feats of athletics. ਜਦੋਂ ਉਹ ਯੰਗ ਸੀ ਤਾਂ ਪਿੰਡ ਵਿੱਚ ਕੋਈ ਵੀ ਉਸਨੂੰ ਅਥਲੈਟਿਕਸ ਦੇ ਵਿੱਚ ਹਰਾ ਨਹੀਂ ਸਕਦਾ ਸੀ। ਇਨ ਰੈਸਲਿੰਗ, ਕਬੱਡੀ, ਡਾਈਵਿੰਗ ਫਰੋਮ ਦਾ ਕੈਨਲ। ਹੀ ਲਵਡ ਅ ਗਰਲ ਐਂਡ ਵਾਂਟਡ ਟੂ ਜੁਆਇਨ ਅ ਟੂਰਿੰਗ ਸਰਕਸ, ਉਹ ਇੱਕ ਲੜਕੀ ਨੂੰ ਪਿਆਰ ਕਰਦਾ ਸੀ ਅਤੇ ਟੂਰਿੰਗ ਸਰਕਸ ਵਿੱਚ ਜਾਣਾ ਚਾਹੁੰਦਾ ਸੀ। ਵਿਚ ਹੈਪਨ ਟੂ ਪਾਸ ਥਰੂ ਦਾ ਵਿਲੇਜ, ਜਿਹੜੀ ਕਿ ਪਿੰਡ ਵਿੱਚੋਂ ਜਾ ਰਹੀ ਸੀ ਸਰਕਸ। ਇਨ ਦਾ ਸਰਕਸ ਹੀ ਹੈਡ ਫੈਲਟ ਟੂ ਹਿਜ਼ ਅੰਬੀਸ਼ਨਸ, ਸਰਕਸ ਦੇ ਵਿੱਚ ਉਸਨੂੰ ਆਪਣੀਆਂ ਸਾਰੀਆਂ ਅੰਬੀਸ਼ਨਸ ਜਾਂ ਸਾਰੀਆਂ ਇੱਛਾਵਾਂ ਦੀ ਚਾਬੀ ਦੇ। ਆਫਟਰ ਹਿਜ਼ ਓਨ ਹਾਰਟ, ਉਹ ਕੈਰੀਅਰ ਜਿਹੜਾ ਉਸਦੇ ਦਿਲ ਨੂੰ ਚੰਗਾ ਲੱਗਦਾ ਸੀ, ਟਰੈਵਲ ਜਾਂ ਫੇਮ। ਐਂਡ ਇਨ ਰਾਧਾ, ਅਤੇ ਰਾਧਾ ਦਾ ਡਾਟਰ ਆਫ ਰਾਮਚਰਨ ਦਾ ਵਿਲੇਜ ਬਣੀਆ, ਜਿਹੜੀ ਕਿ ਪਿੰਡ ਦੇ ਬਣੀਏ ਰਾਮਚਰਨ ਦੀ ਲੜਕੀ ਸੀ। ਹੀ ਥਾਊਟ ਹੀ ਹੈਡ ਫਾਊਂਡ ਹਿਜ਼ ਸੋਲਮੇਟ, ਉਸਨੂੰ ਲੱਗਾ ਕਿ ਉਸਨੂੰ ਉਸਦਾ ਆਤਮਾ ਦਾ ਸਾਥੀ ਮਿਲ ਗਿਆ। ਵਟ ਵਰ ਰਹੀਮ ਖਾਨਸ ਅੰਬੀਸ਼ਨਸ ਐਜ਼ ਅ ਯੰਗ ਮੈਨ? Rahim Khan had 2 ambitions. First was that he wanted to join a touring circus. This is the answer of your 7th question. And also he was in love with Radha, the daughter of Ramcharan, and he wanted to marry. He had first noticed watching
ਪਹਿਲਾਂ ਉਸਨੇ ਉਸ ਨੂੰ ਦੇਖਿਆ ਸੀ ਕਿ ਉਹ ਰੈਸਲਿੰਗ ਮੈਚ ਵਿੱਚ ਸੀ, ਉਦੋਂ ਉਸ ਵੱਲ ਧਿਆਨ ਦੇਖ ਰਹੀ ਸੀ। ਐਂਡ ਇਟ ਹੈਡ ਬੀਨ ਦ ਗ੍ਰੇਟੈਸਟ ਮੂਮੈਂਟ ਆਫ ਹਿਜ਼ ਲਾਈਫ ਵੈਨ ਸਟੈਂਡਿੰਗ ਅਪ ਆਫਟਰ ਵੈਂਕਿਸ਼ਿੰਗ ਹਿਜ਼ ਐਡਵਰਸਰੀ। ਅਤੇ ਇਹੀ ਉਸਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਮੂਮੈਂਟ ਸੀ ਜਦੋਂ ਕਿ ਉਸਨੂੰ ਹਰਾ ਦੇਣ ਤੋਂ ਬਾਅਦ ਹੀ ਹੈਡ ਫਾਊਂਡ, ਉਸਨੇ ਦੇਖਿਆ ਰਾਧਾ ਲੁਕਿੰਗ ਐਟ ਹਿਮ ਵਿਦ ਦ ਲਾਈਟ ਆਫ ਲਵ ਇਨ ਹਰ ਆਈਜ਼, ਕਿ ਰਾਧਾ ਆਪਣੀਆਂ ਅੱਖਾਂ ਦੇ ਵਿੱਚ ਪਿਆਰ ਨਾਲ ਉਸ ਨੂੰ ਦੇਖ ਰਹੀ ਸੀ। ਆਫਟਰ ਦੈਟ ਦੇਅਰ ਹੈਡ ਬੀਨ ਅ ਫਿਊ ਬਰੀਫ ਐਂਡ ਫਿਊਰੀਟਿਵ ਮੀਟਿੰਗਸ, ਬਾਅਦ ਬੜੀਆਂ ਛੋਟੀਆਂ ਅਤੇ ਸੀਕ੍ਰੇਟ ਮੀਟਿੰਗ ਹੋਈਆਂ ਉਹਨਾਂ ਦੀਆਂ। ਵੈਨ ਦ ਅਨਲੈਟਰਡ ਬਟ ਰੋਮਾਂਟਿਕ ਯੂਥ ਹੈਡ ਡਿਕਲੇਅਰਡ ਹਿਜ਼ ਲਵ ਇਨ ਪੈਸ਼ਨੇਟ ਦਓ ਹਾਲਟਿੰਗ ਵਰਡਸ, ਜਦੋਂ ਕਿ ਇਸ ਰੋਮਾਂਟਿਕ ਯੂਥ ਨੇ ਰਾਧਾ ਐਂਡ ਰਹੀਮ ਖਾਨ ਇਹਨਾਂ ਨੇ ਇੱਕ ਦੂਸਰੇ ਦੇ ਲਈ ਭਾਵੁਕ ਤਰੀਕੇ ਦੇ ਨਾਲ ਅਟਕਦੇ ਹੋਏ ਸ਼ਬਦਾਂ ਐਕਸਪ੍ਰੈਸ ਕੀਤਾ। ਬਟ ਹਿਜ਼ ਪੇਰੈਂਟਸ ਹੈਡ ਕਿਲਡ ਬੋਥ ਹਿਜ਼ ਅੰਬੀਸ਼ਨਸ, ਪਰ ਪੇਰੈਂਟਸ ਨੇ ਕੀ ਹੈ ਉਹਦੀਆਂ ਦੋਨੋਂ ਭਾਵਨਾਵਾਂ ਮਾਰ ਦਿੱਤੀਆਂ। ਸਰਕਸ ਵਾਜ਼ ਟੂ ਲੋਲੀ ਇਮੋਰਲ ਫਾਰ ਅ ਰਿਸਪੈਕਟੇਬਲ ਪੀਜ਼ੈਂਟ, ਸਰਕਸ ਦਾ ਕੰਮ ਬੜਾ ਹੀ ਅਨੈਤਿਕ ਅਤੇ ਬਹੁਤ ਹੀ ਘਟੀਆ ਕੰਮ ਸੀ ਇੱਕ ਪੀਜ਼ੈਂਟ ਦੇ ਲਈ। ਫਾਦਰ ਗ੍ਰੈਂਡਫਾਦਰ ਐਂਡ ਆਲ ਹਿਜ਼ ਐਂਸੈਸਟਰਸ ਹੈਡ ਟਿਲਡ ਦ ਲੈਂਡ, ਉਸਦਾ ਪਿਤਾ, ਉਸਦਾ ਦਾਦਾ ਅਤੇ ਉਸਦੇ ਇੰਸੈਸਟਰਸ ਮੀਨਿੰਗ ਪੂਰਵਜਾਂ ਨੇ ਖੇਤੀਬਾੜੀ ਦਾ ਕੰਮ ਕੀਤਾ ਸੀ। ਸੋ ਹੀ ਟੂ ਹੈਡ ਟੂ ਡੂ ਇਟ, ਤਾਂ ਉਸਨੂੰ ਵੀ ਕਰਨਾ ਹੋਏਗਾ। ਐਜ਼ ਫॉर ਮੈਰਿੰਗ ਰਾਧਾ ਅ ਹਿੰਦੂ ਏ ਕਾਫਰ, ਅਤੇ ਜਦੋਂ ਜਿੱਥੋਂ ਤੱਕ ਰਾਧਾ ਹਿੰਦੂ ਲੜਕੀ ਸੀ, ਕਾਫਿਰ ਸੀ। ਦ ਵੈਰੀ ਆਈਡੀਆ ਵਾਜ਼ ਇਨਫੇਮਸ ਐਂਡ ਇਰਲੀਜੀਅਸ, ਇਹ ਆਈਡੀਆ ਹੀ ਇਨਫੇਮਸ ਅਤੇ ਇਰਲੀਜੀਅਸ ਸੀ। ਇਹ ਟਾਈਮ ਰਹੀਮ ਖਾਨ ਵਿਦ ਯੂਥਫੁਲ ਰਿਜ਼ੈਂਟਮੈਂਟ ਕੋਸ਼ਿਸ਼ ਕੀਤੀ ਟੂ ਇਟ ਵਿਦ ਦ ਆਈਡੀਆ ਆਫ ਓਪਨ ਰਿਬੈਲੀਅਨ, ਅਤੇ ਉਸਨੇ ਕੀ ਹੈ ਖੁੱਲ੍ਹਾ ਵਿਦਰੋਹ ਕਰਨ ਦਾ ਉਸਦੇ ਮਨ ਵਿੱਚ ਵਿਚਾਰ ਪੈਦਾ ਹੋ ਰਿਹਾ ਸੀ। ਬਟ ਦ ਟ੍ਰਡੀਸ਼ਨ ਆਫ ਸੈਂਚਰੀਜ਼ ਆਫ ਸਰਫਡਮ ਮੀਨਿੰਗ ਗੁਲਾਮੀ ਰੈਨ ਇਨ ਬਲੱਡ, ਪਰ ਸਦੀਆਂ ਦੀ ਗੁਲਾਮੀ ਉਸਦੇ ਖੂਨ ਵਿੱਚ ਦੌੜਦੀ ਸੀ। ਐਂਡ ਹਾਊਐਵਰ ਇੰਡੀਗਨੈਂਟ ਹੀ ਮਾਈਟ ਹੈਵ ਫੈਲਟ ਐਟ ਹਿਜ਼ ਫਾਦਰ ਸਵੇਅਰਟੀ, ਅਤੇ ਉਸਨੇ ਕਿੰਨਾ ਵੀ ਆਪਣੇ ਫਾਦਰ ਦੇ ਆਪਣੇ ਪਿਤਾ ਦੀ ਸਖਤਾਈ ਦੇ ਉੱਪਰ ਚਾਹੇ ਕਿੰਨਾ ਵੀ ਗੁੱਸਾ ਆਇਆ ਹੋਵੇ, ਉਹਨਾਂ ਨੂੰ ਸਮਨ ਅਪ ਇਨਫ ਕਰੇਜ ਟੂ ਡਿਫਾਈ ਪੈਟਰਨਲ ਅਥਾਰਟੀ ਐਂਡ ਸੋਸ਼ਲ ਟ੍ਰਡੀਸ਼ਨਸ, ਉਸਦੇ ਅੰਦਰ ਇੰਨਾ ਹੌਸਲਾ ਨਹੀਂ ਸੀ ਡਿਫਾਈ ਮੀਨਿੰਗ ਮਨਾ ਕਰਨਾ, ਕਿ ਆਪਣੇ ਮਾਤਾ ਪਿਤਾ ਦੀ ਸੱਤਾ ਨੂੰ ਮਨਾ ਕਰ ਸਕੇ, ਸਮਾਜਿਕ ਪਰੰਪਰਾਵਾਂ ਨੂੰ ਸਵੀਕਾਰ ਨਾ ਕਰੇ। ਆਫਟਰ ਫਿਊ ਡੇਜ਼ ਦ ਸਰਕਸ ਲੈਫਟ ਦ ਵਿਲੇਜ ਵਿਦਾਊਟ ਰਹੀਮ ਖਾਨ, ਕੁਝ ਦਿਨਾਂ ਬਾਅਦ ਸਰਕਸ ਪਿੰਡ ਵਿੱਚੋਂ ਚਲੀ ਗਈ ਬਿਨਾਂ ਰਹੀਮ ਖਾਨ ਤੋਂ। ਐਂਡ ਫਿਊਟਿਵ ਰੋਮਾਂਸ ਵਿਦ ਰਾਧਾ, ਅਤੇ ਇੱਕ ਸੀਕ੍ਰੇਟ ਰਾਧਾ ਦੇ ਨਾਲ ਰੋਮਾਂਸ ਟੂ ਕੇਮ ਟੂ ਐਨ ਅਬਰੈਪਟ ਐਂਡ, ਅਤੇ ਉਸਦਾ ਵੀ ਅੰਤ ਹੋ ਗਿਆ। 8th question from your book is that why was Rahim Khan was not able to join the circus? Rahim Khan was not able to join the circus because he could not summon up enough courage to defy paternal authority, and his parents did not want him to join the circus. Rahim Khan's father slyly suggested to Ramchand that his daughter was now 15. ਰਹੀਮ ਖਾਨ ਦੇ ਪਿਤਾ ਨੇ ਰਾਮਚਰਨ ਨੂੰ ਸਲਾਹ ਦਿੱਤੀ, ਸਾਲ ਦੀ ਹੋ ਗਈ, ਐਂਡ ਆਊਟ ਟੂ ਹੈਵ ਬੀਨ ਮੈਰੀਡ ਲੌਂਗ ਅਗੋ, ਅਤੇ ਉਸਨੂੰ ਵਿਆਹ ਪਹਿਲਾਂ ਹੀ ਕਰ ਦੇਣਾ ਚਾਹੀਦਾ ਸੀ। ਨਾਟ ਫੇਲਿੰਗ ਟੂ ਹਿੰਟ ਐਟ ਦ ਡਿਜ਼ਾਸਟਰਸ ਕੌਨਸੀਕੁਐਂਸਿਸ ਆਫ ਲੇਟ ਮੈਰਿਜਿਸ, ਅਤੇ ਉਸਨੇ ਨਾਲ ਹੀ ਇਹ ਭਿਅੰਕਰ ਨਤੀਜਾ ਹੁੰਦਾ ਡਿਜ਼ਾਸਟਰਸ ਜੇ ਅਸੀਂ ਲੇਟ ਮੈਰਿਜ ਕਰਦੇ ਹਾਂ। ਇਨ ਫਿਊ ਵੀਕਸ ਰਾਧਾ ਵਾਜ਼ ਮੈਰਿਡ ਟੂ ਰਾਮ ਲਾਲ, ਥੋੜ੍ਹੇ ਹੀ ਹਫ਼ਤਿਆਂ ਵਿੱਚ ਰਾਧਾ ਦਾ ਵਿਆਹ ਰਾਮ ਲਾਲ ਨਾਲ ਹੋ ਗਿਆ। ਆ ਮਿਡਲ ਏਜ ਪੋਰਟ ਬੈਲੀ ਬਣੀਆਂ ਆਫ ਦ ਨੇਬਰਿੰਗ ਵਿਲੇਜ, ਇੱਕ ਪੋਰਟ ਬੈਲੀ ਵੱਡੇ ਪੇਟ ਵਾਲਾ ਬਣੀਆਂ ਨੇੜੇ ਦੇ ਪਿੰਡ ਦਾ, ਰਾਮ ਲਾਲ ਉਸਦਾ ਨਾਮ ਸੀ। ਵਿਦ ਅ ਫਿਊ ਸੈਡ ਟੀਅਰਸ ਸ਼ੈਡ ਇਨ ਦ ਸੋਲਿਟਿਊਡ ਆਫ ਦ ਨਾਈਟ ਇਨ ਦ ਮੈਮਰੀ ਆਫ ਹਰ ਹੋਪਲੈਸ ਰੋਮਾਂਸ ਵਿਦ ਰਹੀਮ ਖਾਨ, ਅਤੇ ਰਾਧਾ ਨੇ ਦੀਆਂ ਅੱਖਾਂ ਦੇ ਵਿੱਚੋਂ ਉਦਾਸੀ ਦੇ ਅਥਰੂ ਵਧੇ। ਟੂ ਹਰ ਫੇਟ ਰੀਕਨਸਾਈਲ, ਸਮਝੌਤਾ ਕਰ ਲਿਆ ਉਸਨੇ ਜਲਦੀ ਆਪਣੀ ਕਿਸਮਤ ਨਾਲ। ਐਂਡ ਪ੍ਰੋਸੀਡਡ ਫੋਰ ਵਿਦ ਟੂ ਬੀ ਦ ਮਦਰ ਆਫ ਹਾਫ ਅ ਡਜ਼ਨ ਚਿਲਡਰਨ, ਅਤੇ ਉਹ ਰਾਮ ਲਾਲ ਦੇ ਨਾਲ ਚਲੀ ਗਈ। Rahim Khan's romance with Radha end. Parents did not agree to marry him with Radha, and Rahim Khan's father, Mr. Ramchand, that his daughter should be married. It was that the romance of Rahim Khan and Radha came to an end. Rahim Khan also got married. Rahim Khan ਦਾ ਵੀ ਵਿਆਹ ਹੋ ਗਿਆ। He had of course no choice in the matter. ਇਸ ਗੱਲ ਦੇ ਵਿੱਚ ਉਸਦੇ ਕੋਲ ਕੋਈ ਚੋਇਸ ਨਹੀਂ ਸੀ। ਹਿਜ਼ ਪੇਰੈਂਟਸ ਸਿਲੈਕਟਡ ਦ ਗਰਲ, ਮਾਤਾ ਪਿਤਾ ਨੇ ਲੜਕੀ ਪਸੰਦ ਕੀਤੀ। ਫਿਕਸ ਦ ਡੇਟ, ਆਰਡਰ ਸਮ ਗੌਡੀ ਕਲੋਥ ਫॉर ਹਿਮ, ਉਸ ਦੇ ਲਈ ਕੁਝ ਭੜਕੀਲੇ ਕੱਪੜੇ ਮੰਗਵਾਏ। ਐਂਡ ਸਮ ਸਿਲਵਰ ਔਰਨਾਮੈਂਟਸ ਫॉर ਹਿਜ਼ ਬ੍ਰਾਈਡ, ਅਤੇ ਉਸਦੀ ਪਤਨੀ ਦੇ ਲਈ ਚਾਂਦੀ ਦੇ ਗਹਿਣੇ ਮੰਗਵਾਏ। ਮੇਡ ਹਿਮ ਸਿਟ ਔਨ ਏ ਹਾਰਸ, ਉਸਨੂੰ ਇੱਕ ਘੋੜੇ ਉੱਪਰ ਬਿਠਾਇਆ। ਐਂਡ ਟੂ ਦ ਬੀਟ ਆਫ ਏ ਬ੍ਰਾਸ ਬੈਂਡ, ਅਤੇ ਬ੍ਰਾਸ ਬੈਂਡ ਦੀ ਆਵਾਜ਼ ਦੇ ਨਾਲ
took him to the girl's house where the nikah was duly performed. उसनू टाइट दे जिथे कि उन्हां दा निकाह कर दिता गया। ये लाइन्स तुहाडियां वर्कबुक दे विच भी। द काजीज फॉर्मल क्वेश्चनस, रहीम खान मैकेनिकली नोडड हिज हेड। काजी दे ਜਿਹੜੇ ਰਸਮੀ ਪ੍ਰਸ਼ਨ ਸੀ ਉਹਨਾਂ ਨੂੰ ਰਹੀਮ ਖਾਨ ਨੇ ਆਪਣਾ ਸਿਰ ਹਿਲਾਉਂਦਾ ਰਿਹਾ। ਐਂਡ ਵਾਜ਼ ਇੰਪੋਸੀਬਲ, ਹੋਰ ਕੋਈ ਗੱਲ ਅਸੰਭਵ ਸੀ। ਨੰਬਰ ਜੀ, ਅਫਕੋਰਸ ਕੇਅਰ ਟੂ ਆਸਕ ਦ ਸ਼ਾਈ ਲਿਟਲ ਗਰਲ ਹੂ ਸੈਟ ਹਡਲ ਇਨ ਅ ਡਾਰਕ ਰੂਮ ਓਨਲੀ ਡਿਮਲੀ ਕੌਨਸ਼ੀਅਸ ਆਫ ਦ ਫੇਟ ਟੂ ਵਿਚ ਸ਼ੀ ਹੈਡ ਬੀਨ ਕੰਡੈਮਡ। ਕਿਸੇ ਨੇ ਵੀ ਬਿਨਾਂ ਸ਼ੱਕ ਤੋਂ ਉਸ ਸ਼ਰਮੀਲੀ ਲੜਕੀ ਤੋਂ ਕੁਛ ਵੀ ਪੁੱਛਣ ਦੀ ਕੋਸ਼ਿਸ਼ ਨਹੀਂ ਕੀਤੀ ਜਿਹੜੀ ਕਿ ਹਡਲ ਮੀਨਿੰਗ ਇਕੱਠੀ ਹੋ ਕੇ ਬੈਠੀ ਹੋਈ ਸੀ ਇੱਕ ਹਨੇਰੇ ਕਮਰੇ ਦੇ ਵਿੱਚ ਅਤੇ ਆਪਣੀ ਫੇਟ ਆਪਣੀ ਕਿਸਮਤ ਦੇ ਬਾਰੇ ਉਸਨੂੰ ਧੁੰਦਲਾ ਜਿਹਾ ਵੀ ਪਤਾ ਨਹੀਂ ਸੀ। ਆਫਟਰ ਦ ਸੈਰੇਮਨੀ ਰਹੀਮ ਖਾਨਸ ਫਾਦਰ ਇਨ ਅ ਮੂਡ ਆਫ ਸੈਲਫ ਕੰਗ੍ਰੈਚੁਲੇਸ਼ਨ ਬੋਸਟਡ ਟੂ ਹਿਜ਼ ਵਾਈਫ। ਰਸਮ ਤੋਂ ਬਾਅਦ ਰਹੀਮ ਖਾਨ ਦੇ ਪਿਤਾ ਨੇ ਆਪਣੇ ਆਪ ਨੂੰ ਵਧਾਈ ਦਿੰਦੇ ਹੋਏ ਆਪਣੀ ਪਤਨੀ ਕੋਲ ਨਾਲ ਕਿਹਾ ਜਾਂ ਬਹੁਤ ਹੀ ਸੀ ਹਾਊ ਮਿਕਲੀ ਹੀ obeyed me। ਦੇਖੋ ਉਸਨੇ ਮੇਰਾ ਕਿੰਨੀ ਨਿਮਰਤਾ ਨਾਲ ਮੇਰਾ ਕਹਿਣਾ ਮੰਨ ਲਿਆ। ਯੂ ਆਲਵੇਜ਼ ਫੀਅਰ ਹੀ ਮਾਈਟ ਰਿਫਿਊਜ਼ ਟੂ ਫਾਲ ਇਨ ਅਰੇਂਜਮੈਂਟਸ। ਤੂੰ ਐਵੇਂ ਡਰਦੀ ਰਹਿੰਦੀ ਸੀ ਕਿ ਉਹ ਸਾਡੀ ਗੱਲ ਨਹੀਂ ਮੰਨੇਗਾ। ਆਈ ਨੋ ਦੀਜ਼ ਯੰਗਸਟਰਸ, ਮੈਂ ਇਹਨਾਂ ਜਵਾਨ ਬੱਚਿਆਂ ਨੂੰ ਜਾਣਦਾ ਹਾਂ। ਦੇ ਆਰ ਐਪਟ ਟੂ ਬੀ ਰੈਸਟਲੈਸ ਇਫ ਦੇਅਰ ਮੈਰਿਜ ਇਜ਼ ਡਿਲੇਡ। ਜੇ ਇਹਨਾਂ ਦੀ ਵਿਆਹ ਨਾ ਹੋਵੇ ਤਾਂ ਵਿਆਹ ਵਿੱਚ ਦੇਰੀ ਹੋਵੇ ਤਾਂ ਇਹ ਬੇਆਰਾਮ ਹੋ ਜਾਂਦੇ ਹਨ। ਦੈਟਸ ਵਾਈ ਆਵਰ ਫਾਦਰ ਬਿਲੀਵਡ ਇਨ ਮੈਰਿੰਗ ਅਵੇ ਦੇਅਰ ਚਿਲਡਰਨ ਅਰਲੀ। ਇਸੇ ਕਰਕੇ ਸਾਡੇ ਪਿਤਾ ਨੇ ਸਾਡਾ ਵਿਆਹ ਜਲਦੀ ਕਰ ਦਿੱਤਾ ਸੀ। ਨਾਓ ਹੀ ਵਿਲ ਬੀ ਆਲ ਰਾਈਟ, ਹੁਣ ਉਹ ਠੀਕ ਹੋ। ਵੇਰੀ ਮੂਮੈਂਟ ਸਟੈਂਡਿੰਗ ਔਨ ਦ ਥ੍ਰੈਸ਼ੋਲਡ ਆਫ ਦ ਰੂਮ ਵੇਅਰ ਹਿਜ਼ ਵਾਈਫ ਵੇਟਡ ਹਿਮ ਸੱਚ ਮਚ ਐਜ਼ ਅ ਸ਼ੀਪ ਅਵੇਟਸ ਦ ਬੁੱਚਰ। ਦਲੀਜ ਦੇ ਉੱਪਰ ਉਸਦੀ ਪਤਨੀ ਉਸਦੀ ਵੇਟ ਕਰ ਰਹੀ ਸੀ, ਸ਼ੀਪ ਬੁੱਚੜ ਦੀ ਵੇਟ ਕਰਦੀ ਹੋਵੇ। ਰਹੀਮ ਖਾਨ ਮੇਡ ਅ ਟੈਰੀਬਲ ਰਿਜ਼ੋਲਵ ਟੂ ਅਵੈਂਜ ਹਿਮਸੈਲਫ ਔਨ ਹਿਜ਼ ਪੇਰੈਂਟਸ। ਰਹੀਮ ਖਾਨ ਨੇ ਇੱਕ ਭਿਅੰਕਰ ਸਮਝੌਤਾ ਕੀਤਾ। ਅਵੈਂਜ ਮੀਨਿੰਗ ਬਦਲਾ ਲੈਣਾ। ਫਾਰ ਦ ਫਰਸਟ੍ਰੇਸ਼ਨ ਆਫ ਹਿਜ਼ ਲਾਈਫ ਸਟ੍ਰੀਮਸ, ਉਸਨੂੰ ਉਹ ਸਾਰੇ ਜ਼ਿੰਮੇਵਾਰ ਲੱਗੇ ਜਿਨ੍ਹਾਂ ਨੇ ਇਹ ਉਸਦੇ ਜੀਵਨ ਦੇ ਸੁਪਨਿਆਂ ਨੂੰ ਤਬਾਹ ਕੀਤਾ ਸੀ ਅਤੇ ਨਿਰਾਸ਼ਾ ਦਿੱਤੀ ਸੀ। ਕਨਫਿਊਜ਼ਡ ਇਲੌਜੀਕਲ ਮਾਈਂਡ, ਅਤੇ ਉਸਨੇ ਆਪਣੇ ਕਨਫਿਊਜ਼ਡ ਅਤੇ ਹੀ ਰਿਗਾਰਡਡ ਹਿਜ਼ ਬ੍ਰਾਈਡ ਐਜ਼ ਅ ਸਿੰਬਲ ਆਫ ਪ੍ਰੋਸੀਕਿਊਸ਼ਨ। ਉਸਨੇ ਆਪਣੀ ਪਤਨੀ ਨੂੰ ਦੇ ਨਾਲ ਕਰੂਅਲ ਟਰੀਟਮੈਂਟ ਦੇ ਲਈ ਜ਼ਾਲਮਾਨਾ ਤਰੀਕਾ ਉਹਦੇ ਨਾਲ ਵਰਤਣ ਦਾ ਉਸਨੂੰ ਇੱਕ ਚਿੰਨ੍ਹ ਮੰਨ ਲਿਆ। ਟੂ ਵਿਚ ਹੀ ਹੈਡ ਬੀਨ ਸਬਜੈਕਟਡ, ਜਿਸ ਦੇ ਕਿ ਉਸਨੂੰ ਅਧੀਨ ਕੀਤਾ ਗਿਆ ਸੀ। ਔਨ ਹਾਊ ਹੀ ਵੁੱਡ ਰੈਕ ਹਿਜ਼ ਵੈਂਜੈਂਸ, ਉਸ ਤੋਂ ਉਹ ਆਪਣਾ ਬਦਲਾ ਲਏਗਾ। ਆਇਰਨ ਐਂਟਰਡ ਹਿਜ਼ ਹਦਰੈਟੋ ਕਾਈਂਡਲੀ ਸੋਲ। ਆਇਰਨ ਮੀਨਿੰਗ ਲੋਹਾ, ਐਂਟਰ ਦਾਖਲ ਹੋ ਜਾਣਾ, ਹਦਰੈਟੋ ਹੁਣ ਤੱਕ ਦਿਆਲੂ ਉਸਦੀ ਆਤਮਾ ਦੇ ਵਿੱਚ ਇਸ ਤਰ੍ਹਾਂ ਲੱਗਦਾ ਸੀ ਜਿਵੇਂ ਆਇਰਨ ਦਾਖਲ ਹੋ ਚੁੱਕਾ ਹੋਵੇ, ਲੋਹਾ ਦਾਖਲ ਹੋ ਚੁੱਕਿਆ ਸੀ। ਐਜ਼ ਹੀ ਰਿਊਡਲੀ ਪੁਸ਼ਡ ਓਪਨ ਦਾ ਡੋਰ, ਜਦੋਂ ਕਿ ਉਸਨੇ ਦਰਵਾਜ਼ਾ ਬੜੇ ਰਿਊਡ ਤਰੀਕੇ ਦੇ ਨਾਲ ਉਸਨੇ ਖੋਲ੍ਹਿਆ। 10th question is iron entered his hydreto kindly soul. Explain the question. You have to write. Was now much frustrated on behavior of his parents, his family, and also of society, and unconsciously he started ill-treating his wife. And it seems as the iron has entered into his soul, had become feelingless, and he was thinking the society responsible for all his failures. That was 30 years ago. ਇਹ 30 ਸਾਲ ਪਹਿਲਾਂ ਦੀ ਗੱਲ ਸੀ। ਰਹੀਮ ਖਾਨ ਰਿਫਲੈਕਟਡ, ਰਹੀਮ ਖਾਨ ਨੂੰ ਯਾਦ ਆਇਆ ਐਜ਼ ਹੀ ਲੇ ਦੇਅਰ ਔਨ ਹਿਜ਼ ਕੋਟ ਇਨ ਦ ਡਾਰਕ ਹਟ, ਜਦੋਂ ਕਿ ਆਪਣੀ ਡਾਰਕ ਹਟ ਦੇ ਵਿੱਚ ਉਹ ਲੇਟਿਆ ਹੋਇਆ ਸੀ। ਐਂਡ ਹਡਨਟ ਹੀ ਹੈਡ ਹਿਜ਼ ਰਿਵੈਂਜ, ਅਤੇ ਕੀ ਉਸਨੇ ਆਪਣਾ ਬਦਲਾ ਨਹੀਂ ਲਿਆ। ਫॉर 30 years he had ill-treated his wife. 30 ਸਾਲ ਉਸਨੇ ਆਪਣੀ ਪਤਨੀ ਨਾਲ ਬੁਰਾ ਸਲੂਕ ਕੀਤਾ। ਹਿਜ਼ ਚਿਲਡਰਨ ਐਂਡ ਹਿਜ਼ ਬੁਲੇਕਸ, ਆਪਣੀ ਪਤਨੀ ਆਪਣੇ ਬੱਚਿਆਂ ਦੇ ਨਾਲ। ਕੋਲਡ ਵਿਦ ਐਵਰੀਵਨ ਇਨ ਦਾ ਵਿਲੇਜ, ਪਿੰਡ ਵਿੱਚ ਹਰ ਕਿਸੇ ਨਾਲ ਝਗੜਦਾ ਰਿਹਾ। ਐਂਡ ਮੇਡ ਹਿਮਸੈਲਫ ਦ ਮੋਸਟ ਹੇਟਡ ਪਰਸਨ ਇਨ ਦਾ ਹੋਲ ਕਮਿਊਨਿਟੀ। ਰਿਜ਼ਲਟ ਕੀ ਹੋਇਆ ਕਿ ਉਸਨੇ ਸਾਰੀ ਕਮਿਊਨਿਟੀ ਦੇ ਵਿੱਚ ਆਪਣੇ ਆਪ ਨੂੰ ਸਭ ਤੋਂ ਜ਼ਿਆਦਾ ਨਫ਼ਰਤ ਕੀਤਾ ਜਾਣ ਵਾਲਾ ਪਰਸਨ ਬਣਾ ਲਿਆ, ਵਿਅਕਤੀ ਬਣਾ ਲਿਆ। ਆਊਟ ਆਫ ਬੀਇੰਗ ਸੋ ਯੂਨੀਵਰਸਲੀ ਡੀਟੈਸਟਡ ਗੇਵ ਹਿਮ ਗ੍ਰਿਮ ਸੈਟਿਸਫੈਕਸ਼ਨ। ਇਸ ਤਰ੍ਹਾਂ ਜਦੋਂ ਉਸ ਦੇ ਅੰਦਰ ਵਿਚਾਰ ਉਸਨੂੰ ਆਉਂਦਾ ਸੀ ਕਿ ਸਾਰੀ ਦੁਨੀਆ ਉਸਨੂੰ ਨਫ਼ਰਤ ਕਰਦੀ ਹੈ, ਡੀਟੈਸਟਡ ਮੀਨ ਨਫ਼ਰਤ ਕਰਨਾ, ਉਸ ਦੇ ਨਾਲ ਉਸਨੂੰ ਅੰਦਰ ਹੀ ਅੰਦਰ ਬਹੁਤ ਜ਼ਿਆਦਾ ਸੈਟਿਸਫੈਕਸ਼ਨ ਹੁੰਦੀ ਸੀ। ਐਂਡ ਕੁਐਸਚਨ, ਹੂ ਡਿਡ ਰਹੀਮ ਖਾਨ ਹੋਲਡ ਰਿਸਪੋਂਸੀਬਲ ਫਾਰ ਦ ਫਰਸਟ੍ਰੇਸ਼ਨ ਆਫ ਹਿਜ਼ ਡਰੀਮਸ। ਰਹੀਮ ਖਾਨ ਹੋਲਡ ਹਿਜ਼ ਪੇਰੈਂਟਸ, society and family responsible for the frustration of dreams. How did he avenge himself? He avenged himself for 30 years. He had ill-treated his wife, his children, and his bullocks. This is the answer to 11th question of the book. Students, I have told you the answers to the question up to 11 number from your textbook, and I have also
mark the passage for the workbook. Khan is important, and this is in this story we find two aspects of Rahim Khan's character. Outwardly he is cruel and hard-hearted, but in fact he is kind at heart. In youth he was a fine young man, but two incidents of his life not being fulfilled by his parents, he tried to take revenge on society. He became cruel and hard-hearted person. Nobody in the village liked him. The story conveys the message that man is not bad from birth, but circumstances make him bad. And the story advises us we should also treat the persons in problem with kindness and love, so that their lives not be ruined. And this is the end of first part of the next part ਤੁਹਾਡਾ ਦੂਸਰੀ ਵੀਡੀਓ ਦੇ ਵਿੱਚ ਹੋਏ section 1 from your workbook is solved in this video. ਤੁਹਾਡੀ workbook ਦਾ section 1 ਦੇ ਆਨਸਰ ਇਸ ਵੀਡੀਓ ਦੇ ਵਿੱਚ now the question from your workbook section first. Rahim Khan's heart was filled with bitterness, and from a cheerful young man he became a heartless devil. This is right. Rahim Khan had ill-treated his wife for 30 years. Right. His parents made him sit on a horse and took him to the girl's house where the nikah was duly performed. Right. His parents selected a girl. Rahim Khan made himself the most hated person in the whole community. Right. And the section 2 of from your work will be narrated in next video, and question to the passage also will be in the next video in the part 2 of this chapter. Work hard and be successful. Thanks to all.